ਅੱਛਾ ਮੈਨੂੰ ਇਹ ਦੱਸੋ ਤੁਹਾਡੇ ਦੋਨਾਂ ਦਾ ਮਸਲਾ ਕੀ ਆ? ਮਸਲਾ ਕੀ ਹੋਣਾ ਜੀ ਜਿੰਨਾ ਪੈਸਾ ਕਮਾਣਾ ਉਹ ਤੇ ਇਹਦੇ ਤੇ ਲੱਗ ਜਾਂਦਾ। ਭਾਈ ਮੈਨੂੰ ਕੈਂਸਰ ਆ, ਮਤਲਬ ਮੇਰੀ ਦਵਾਈ ਤੇ ਲੱਗ ਜਾਂਦੀ। ਮੈਨੂੰ ਕਹਿੰਦਾ ਬਿਜਲੀ ਦਾ ਬਿੱਲ ਆ ਗਿਆ। ਅੱਛਾ ਮੈਂ ਉਹਨੂੰ ਢੇਰ ਨੋਟਾਂ ਦਾ ਘੱਲਿਆ। ਉਹ ਇੰਨਾ ਬਿੱਲ ਸੀ? ਬਾਜੀਆਂ ਵਾਲੇ ਹੋ ਤੁਸੀਂ ਭਾਜੀ, ਢੇਰ ਨੋਟਾਂ ਦਾ। ਬਾਜੀ ਬਾਹਰੋਂ ਨੋਟ ਹੁੰਦੇ ਨੇ। ਵੈਸੇ ਤੁਸੀਂ ਉੱਥੇ ਕੰਮ ਕੀ ਕਰਦੇ ਹੋ? ਜਿਹੜਾ ਮੈਂ ਕੰਮ ਕਰਦਾ ਉੱਥੇ ਚੰਦ ਬੰਦੇ ਕੰਮ ਕਰਦੇ ਆ। ਅੱਛਾ ਹਾਂਜੀ, ਗੋਰੇ ਲੱਭਦੇ ਨੇ ਤੇ ਨਹੀਂ ਲੱਭਦਾ। ਅੱਛਾ, ਅਰੇ ਵਾਹ। ਉਹ ਲਾਈਟ ਬੰਦ ਹੁੰਦੀ ਨਾ ਤੇ ਤੁਹਾਨੂੰ ਪਤਾ ਲਾਈਟ ਬੰਦ ਚ ਨਹੀਂ ਲੱਭਦੇ। ਇਹ ਤੂੰ ਸ਼ਰਮ ਕਰ। ਉਹ ਤੇ ਮੈਂ ਕਰ ਰਿਹਾ ਜਦੋਂ ਦਾ ਮੈਨੂੰ ਪਤਾ ਲੱਗਾ ਮੇਰਾ ਭਰਾ। ਜਦੋਂ ਮੈਂ ਆਪਣੇ ਬਿਜ਼ਨਸ ਲਈ ਨਿਕਲਦਾ ਨਾ ਬਾਹਰ ਤੇ ਗੋਰੀਆਂ ਦੀ ਲਾਈਨ ਲੱਗੀ ਹੁੰਦੀ ਹੈ। ਸੱਚੀ? ਹਾਂਜੀ ਮੁੱਚੀ, ਸਾਰੀਆਂ ਗੋਰੀਆਂ ਦੇ ਹੱਥ ਕੂੜੇ ਵਾਲਾ ਛਾਪਰ ਹੁੰਦਾ ਆਪਣਾ। ਕਿਉਂ? ਉਹ ਕੰਮ ਹੀ ਕੂੜੇ ਦਾ ਕਰਦੇ ਆ। ਵੇ ਬਦਤਮੀਜ਼ੀ ਨਹੀਂ ਕਰੀਦੀ ਵੱਡੇ ਭਰਾ ਨਾਲ। ਨਹੀਂ ਬਾਜੀ, ਜੇ ਇਦਾਂ ਦਾ ਹੋਵੇ ਤਾਂ ਕਰ ਲਈਦੀ ਕਿਤੇ।